अस्सलाम वालेकुम जी बुजुर्गो, कैसे हो तुसी? अच्छा, जरा मेहरबानी उच्चा बोलना। ते की नाम है अपना? अच्छा माशाल्लाह शाह साहब, ये जेड़ा भेडां दा काम है किन्ने अरसे तू कर रहे हो? हो गए 10-15 साल। 10-15 साल माशाल्लाह। अच्छा, ਇਹਦਾ ਤੁਹਾਨੂੰ ਮਤਲਬ ਕੋਈ ਆਈਡੀਆ ਕਿੱਥੋਂ ਆਇਆ ਸੀ, ਕਿੱਥੋਂ ਖਿਆਲ ਆਇਆ ਭੇਡਾਂ ਰੱਖਣ ਦਾ? ਇਹ ਸਾਡਾ ਸ਼ੁਰੂ ਤੋਂ ਮਾਦਰੀ ਕੰਮ ਹੋਈ। ਅੱਛਾ ਮਾਸ਼ਾਅੱਲਾ, ਮਾਦਰੀ ਕੰਮ ਹੋਈ ਹੈ। ਅੱਛਾ ਇਹ ਦੱਸੋ ਕਿ ਕਿੰਨੀਆਂ ਭੇਡਾਂ ਨੇ ਤੁਹਾਡੇ ਕੋਲ ਇਸ ਟਾਈਮ? ਇਹ ਛਤਰੇ ਨੇ ਭੇਡਾਂ ਨਹੀਂ। ਅੱਛਾ ਯਾਰ ਸਾਰੇ ਛਤਰੇ ਨੇ, ਭੇਡ ਇੱਕ ਵੀ ਨਹੀਂ। ਅੱਛਾ ਇਹ ਦੱਸੋ ਕਿ ਸ਼ੁਰੂ ਕਰਨ ਤੋਂ ਪਹਿਲੇ ਛਤਰੇ ਕਿੱਥੋਂ ਲਿਆਂਦੇ ਹੋ ਤੁਸੀਂ? ਲਾਹੌਰੋਂ ਪਹਿਲਾਂ ਤਾਂ ਜਾਗਮਾਬਾਦ ਜਾਂਦੇ ਰਹੇ ਆ। ਜੈਕਬਾਬਾਦ, ਠੀਕ ਹੈ। ਫਿਰ ਲਾਹੌਰ ਲਿਆਉਂਦਾ। ਲਾਹੌਰੋਂ ਕੀ ਮਤਲਬ ਮੰਡੀ ਚੋਂ ਲਿਆਉਂਦੇ ਹੋ ਕਿ ਜਾਂ ਕਿਸੇ ਮੰਡੀ ਚੋਂ? ਤੇ ਕਿੰਨੀ ਕੁ ਉਮਰ ਦਾ ਲੇਲਾ ਜਿਹੜਾ ਖਰੀਦਦੇ ਹੋ ਤੁਸੀਂ? 6 ਮਹੀਨੇ ਬਾਅਦ। ਅੱਛਾ, ਤੇ ਕਿਹੜੀ ਕਿਹੜੀ ਮਤਲਬ ਨਸਲ ਦੇ ਕੇਲੇ ਲੈਣੇ ਤੁਹਾਡੇ ਕੋਲ? ਨਸਲਾਂ ਵਾਲੀ ਕੋਈ ਗੱਲ ਨਹੀਂ। ਅੱਛਾ, ਦੋਗਲੇ ਹੀ ਨਹੀਂ, ਮਿਕਸ ਮਾਲ। ਠੀਕ ਹੋ ਗਏ। ਉੱਥੇ ਲਾਹੌਰ ਪਤਾ ਨਹੀਂ ਲੱਗਦਾ ਕਿ ਕਿਹੜੀ ਕਿਹੜੀ ਨਸਲ ਦਾ, ਜਿਵੇਂ ਜਿਵੇਂ ਮਹਿੰਗਾਈ ਹੁੰਦੀ ਜਾਂਦੀ ਹੈ ਨਾ। ਬਿਲਕੁਲ, ਫਿਰ ਲੋਕੀ ਕੁਝ ਨਹੀਂ ਵੰਦੇ ਹੈ ਕਈ ਨਸਲ ਦਾ ਵੇ, ਬਸ ਲੋਕੀ ਇਹ ਵੰਦੇ ਨੇ ਕੁਰਬਾਨੀ ਵਾਸਤੇ। ਠੀਕ ਹੈ, ਬਸ ਰੱਖ ਲਓ, ਇਹ ਦੇਖ ਲਓ ਯਾਰ ਨਾ। ਤੇ ਬਜ਼ੁਰਗੋ, ਇਹ ਮਤਲਬ ਸੇਲ ਕਰਨ ਵਾਸਤੇ ਕੀ ਮਤਲਬ ਆਮ ਲੋਕਾਂ ਨੂੰ ਸੇਲ ਕਰਦੇ ਹੋ ਜਾਂ ਸਿਰਫ ਕੁਰਬਾਨੀ ਤੇ ਸੇਲ ਕਰਦੇ ਹੋ? ਨਹੀਂ, ਕੁਰਬਾਨੀ ਤੇ। ਅੱਛਾ, ਤੇ ਟੋਟਲ ਕਿੰਨੇ ਦੱਸਿਆ ਸੀ ਛਤਰੇ? ਇਹ 61 ਨੇ। 61 ਨੇ। ਤੇ ਮਤਲਬ ਭੇਡਾਂ ਨੂੰ ਬੱਕਰੀਆਂ ਨੂੰ ਮਸਲਾ ਹੁੰਦਾ ਬਾਅਦ ਔਕਾਤ PPR ਦਾ ਜਾਂ ਬਹੁਤ ਸਾਰੀਆਂ ਬਿਮਾਰੀਆਂ ਦਾ। ਇਹ ਦੱਸੋ ਕਿ ਛਤਰਿਆਂ ਵਿੱਚ ਵੀ ਇਹ ਚੀਜ਼ਾਂ ਦਾ ਕੋਈ ਮਸਲਾ ਹੁੰਦਾ? ਆਹੋ, ਜਿਹੜੀ ਸਾਲ ਸ਼ਾਮ ਉਹਦੇ ਤੇ ਹੁੰਦਾ ਹੀ ਹੁੰਦਾ। ਕੀ ਕੀ ਮਸਲੇ ਆਉਂਦੇ ਨੇ ਜ਼ਿਆਦਾਤਰ ਸਰਦੀਆਂ 'ਚ? ਕਿਹੜੇ ਕਿਹੜੇ ਮਸਲੇ ਸਾਹਮਣੇ ਰਿਹਾ? ਗਿੱਲੜ ਵੀ ਹੋ ਜਾਂਦਾ ਜੀ, ਸੀੜੀ ਲੱਗ ਜਾਂਦੀ ਆ, ਠੀਕ ਹੈ। ਉਹਦੇ ਨਾਲ ਦਵਾਈ ਦੇਈਦੀ ਆ। ਅੱਛਾ, ਦਵਾਈ ਜਿਹੜੀ ਆ ਅੰਗਰੇਜ਼ੀ ਤੇ ਜ਼ਿਆਦਾ ਤੁਸੀਂ ਯਕੀਨ ਰੱਖਦੇ ਹੋ ਕਿ ਜਾਂ ਦੇਸੀ ਦਵਾਈ ਤੇ? ਨਹੀਂ, ਅੰਗਰੇਜ਼ੀ ਤੇ। ਹੁਣ ਨਹੀਂ ਦੇਸੀ ਵਾਲਾ ਗੱਲ ਨਹੀਂ ਹੁਣ, ਜਾਂ ਦਾ ਮਸਾਲਾ ਹੁੰਦਾ ਨਾ ਤੇਰਾ ਕੋਲ। ठीक है बुजुर्गो जी। अल-नूर गोट फार्म के जो ऑनर है माशाल्लाह तैयब भाई, वो भी हमारे साथ हैं, वो भी क्वेश्चन करेंगे। करें तैयब भाई। ते बुजुर्गो किन्नी देर तुसां पहला लियांदे सन छतरे? ये कुछ तो लियांदे नहीं, मगरले वार 8 दिन हो गए ने। ठीक हो गए। ते कुछ लियांदे उन्होंने 4-5 महीने हो गए। ठीक हो गया। ते आंदिया इन्हां नूं प्रॉब्लम ते कोई नहीं हुंदी है जिस तरह तुसीं अपने बारे च लियांदे हो? ते आंदिया सब तो पहला इन्हां नूं की दिंदे हो? एहतियाती तदाबीर इन्हां दे की ने कि दवाई देनी आ? ठीक है। ते ਇਹ ਜਿਹੜੀ ਚਰਾਈ ਹੈ ਹੁੰਦੀ ਪਈ ਹੈ ਇਸ ਤੋਂ ਪਹਿਲਾਂ ਮੇਰੇ ਖਿਆਲ 'ਚ ਕਿ ਬੱਕਰੀਆਂ ਨੇ ਮਟਰਾਂ ਦੀ ਜਿਹੜੀ ਵਾੜ ਹੈ ਖਾਧੀ ਸੀ, ਉਸ ਤੋਂ ਬਾਅਦ ਇਹ ਤੁਸੀਂ ਇੱਥੇ ਝਾੜਦੇ ਪਏ ਹੋ ਤੇ ਇਹਨਾਂ ਨੂੰ ਫ੍ਰੀ ਆਫ ਕਾਸਟ ਦੀ ਚਰਾਈ ਹੁੰਦੀ ਪਈ ਹੈ। ਤੇ ਤੁਸੀਂ ਕੀ ਸਮਝਦੇ ਪਏ ਹੋ ਕਿ ਅਗਰ ਇਹਨਾਂ ਨੂੰ ਫਾਰਮਿੰਗ ਇਹਨਾਂ ਦੀ ਕੀਤੀ ਜਾਵੇ, ਵਾਰੇ 'ਚ ਬੰਨ ਕੇ ਅਗਰ ਇਹਨਾਂ ਨੂੰ ਅੱਛੀ ਫੀਡ ਪਾਈ ਜਾਵੇ, ਫਿਰ ਗਰੋਥ ਅੱਛੀ ਹੋ ਜਾਂਦੀ ਹੈ? ਨਹੀਂ, ਫਿਰ ਨਹੀਂ ਹੁੰਦੀ, ਇਹਨੂੰ ਤੋੜਨਾ ਫੇਰਨਾ ਲਾਜ਼ਮੀ ਹੈ। अच्छा, तो छतरा खरीदण वास्ते मतलब एक आम अनजान आदमी है मंडी चले जाता है, तो वो केड़ी केड़ी चीज़ां का ख्याल रखेगा छतरा खरीदण लगे? छतरा खरीदण लगे ये देखना कि काना ना होवे, क्योंकि इते दे बेचना हुंदा जी। काना ना होवे, लंगा ना होवे, अन्ना ना होवे, ते 6 महीने तो बाद होना चाहिए। जेड़ा बहुते निके निके ले लेंदे ना, ਉਹਨਾਂ ਦੀ ਗਰੋਥ ਘੱਟ ਹੁੰਦੀ ਹੈ, ਵਜ਼ਨ ਘੱਟ ਕਰਦੇ ਨੇ ਉਹ ਵੀ ਰੋਣਾ ਹੀ ਰਹਿੰਦਾ। ਅੱਛਾ, ਤੇ ਤੁਹਾਡੇ ਖਿਆਲ 'ਚ ਕਿਸ ਕਿਸ ਨਸਲ ਦਾ ਜਾਂ ਕਿਸ ਟਾਈਪ ਦਾ ਜਾਨਵਰ ਹੈ ਜਿਹੜਾ ਸਹੀ ਵਜ਼ਨ ਕਰਦਾ ਤੇ ਉਹ ਜ਼ਿਆਦਾ ਗਰੋਥ ਕਰਦਾ? ਆ ਜਿਹੜੇ ਹੁੰਦੇ ਨੇ ਭਾਂ ਜੋ ਚਪੇੜਾਂ ਵਾਲੇ ਜੀ, ਜਿਹੜੇ ਚਪੇੜਾਂ ਵਾਲੇ ਹੁੰਦੇ ਨੇ। ਚਪੇੜਾਂ ਵਾਲੇ ਤੋਂ ਕੀ ਮੁਰਾਦ ਹੈ? ਕੋਈ ਹੈ ਚਪੇੜਾਂ ਵਾਲਾ ਦੱਸੋ ਸਾਨੂੰ ਕੋਈ। ਕਿਹੜਾ ਜੋ ਚਪੇੜਾਂ ਵਾਲਾ ਦਿਖਾ ਰਹੇ ਪਿਓਰ ਕਜਲੇ। ਨਹੀਂ, ਕਜਲੇ ਨਹੀਂ ਹੁੰਦੇ ਜਿਹੜੇ ਚਪੇੜਾਂ ਵਾਲੇ ਨਾ, ਕਜਲੇ ਗੋਦੇ ਹੁੰਦੇ। ਅੱਛਾ ਜੀ, ਕੰਗਾ ਆ ਜਿਹੜੇ ਨਾ, ਹਾਂਜੀ, ਇਹ ਸਹੀ ਵਜਨ ਵੀ ਸਹੀ ਬਣਾ ਦਿੰਦੇ। ਸਹੀ ਹੋ ਗਿਆ। ਅੱਛਾ, ਇਹਨਾਂ ਦੀ ਉੱਨ ਵਗੈਰਾ ਵੀ ਮਤਲਬ ਵਿਕ ਜਾਂਦੀ ਹੈ? ਹੁਣ ਨਹੀਂ ਵਿਕਦੀ, ਅੱਛਾ, ਪਹਿਲੇ ਵਿਕਦੀ ਸੀ? ਪਹਿਲੇ ਬੜੀ ਵਿਕਦੀ, ਪਹਿਲੇ ਤੇ ਬੜਾ ਫਰਕ ਸੀ, ਤਾਂ ਹੁਣ ਤਾਂ ਗੱਲ ਹੀ ਕੋਈ ਨਹੀਂ। ठीक है बुजुर्गो, सही रोजी दे जिंदे ने अगर बंदा कोई काम करे, कोई करना चाहे कि अपने ਰੋਜ਼ੀ ਮਿਲਦੀ ਹੈ। रोजी मिल जाती है। ਮੇਰਾ ਵਾ ਕਿ 800-700 ਰੁਪਏ ਮਜ਼ਦੂਰ ਦੀ ਦਿਹਾੜੀ ਆ ਜੀ। ਤੇ ਅਸੀਂ ਇਹਨਾਂ ਮਗਰ 3 ਬੰਦੇ ਫਾਇ ਲੱਗੇ ਆ, ਅਸਕਨ ਕੋਈ ਲੱਭਣਾ ਹੀ ਇਹਦੇ ਲੱਗੇ ਦੇ ਨਾ। बिल्कुल ठीक हो गया। ਅੱਛਾ, ਤੇ ਕਾਠ ਨੂੰ ਸੰਭਾਲਣ ਵਾਸਤੇ ਕਿੰਨੇ ਕੁ ਬੰਦਿਆਂ ਦੀ ਜ਼ਰੂਰਤ ਪੈਂਦੀ ਹੈ? ਬੰਦੇ ਹੁੰਦੇ ਨੇ ਮੌਕਾ ਮਾਰ ਦੇ ਸਿਰ ਤੇ। ਅੱਛਾ, ਇਹ ਦੱਸੋ ਕਿ ਇਹਨਾਂ ਦੀ ਸਿਰਫ ਮਤਲਬ ਚਰਾਈ ਹੀ ਕਰਦੇ ਹੋ ਕਿ ਜਾਂ ਘਰ ਵੀ ਪੱਠੇ ਪਾਉਣ ਦਾ ਕੋਈ ਬੰਦੋਬਸਤ ਕੋਈ ਰੱਖਿਆ? ਨਾ, ਅੱਛਾ, ਸਿਰਫ ਚਰਾਈ ਹੈ। ਸਿਰਫ ਚਲਾਈ। ਤੇ ਚਰਾਈ ਵਾਸਤੇ ਬਾਅਦ ਉਹ ਹੁੰਦਾ ਸਾਰੀਆਂ ਪੈਲੀਆਂ ਜਦੋਂ ਬੀਜੀਆਂ ਜਾਣ ਫਿਰ ਕੀ ਕੀਤਾ ਜਾਂਦਾ? ਕਦੀ ਰੋਜ਼ ਵੀ ਮੌਲ ਵੀ ਕਦੀ ਬੰਦ ਹੋਈ ਹੈ। ਮਾਸ਼ਾਅੱਲਾ। कोई ना कोई चाई लभ जाती है। ਅੱਛਾ, ਜਿਸ ਤਰ੍ਹਾਂ ਬੱਕਰੀਆਂ ਨੂੰ ਪੱਤੇ ਵਗੈਰਾ ਬਹੁਤ ਇਸਤੇਮਾਲ ਕਰਵਾਏ ਜਾਂਦੇ ਨੇ, ਉਹ ਇਹਨਾਂ ਨੂੰ ਵੀ ਹੋ ਜਾਂਦੇ ਨੇ ਖਾਂਦੇ ਅੱਛਾ, ਨਹੀਂ ਇਹ ਵੈਸੇ ਇਹਨਾਂ ਲਈ ਬਿਹਤਰੀਨ ਖੁਰਾਕ ਕਿਹੜੀ ਖੁਸ਼ ਹੋ ਖਾਂਦੀ ਹੈ ਸਿਆਲ ਚ ਕਿਸੇ ਵੀ ਮੌਸਮ 'ਚ?
ਖਰਾਕ ਬਾਹਰ ਦੀ ਹੁੰਦੀ ਹੈ ਖਰਾਕ। ਅੱਛਾ ਠੀਕ ਹੈ ਅੱਜ ਕੱਲ ਜੇ ਕੋ ਆਖੇ ਅੱਜ ਕੱਲ ਮਸਰ ਲੱਭ ਲਾਂ ਤੇ ਕਿਤੇ ਲੱਭ ਲੈਣੇ ਨੇ, ਠੀਕ ਹੈ ਜਾਂ ਮਾਂ ਲੱਭ ਲਾਂ ਤੇ ਕਿਤੇ ਲੱਭ ਲੈਣੇ ਬਾਹਰ ਠੀਕ ਹੈ। ਜਿਹੜੀ ਵੀ ਕੋਈ ਚਰਾਈ ਬਾਹਰ ਲੱਭ ਜਾਣੀ ਉਹੀ ਕਰਵਾਣੀ ਹੈ ਹਰ ਮੌਸਮ ਦੇ ਹਿਸਾਬ ਨਾਲ। 12 ਮਹੀਨੇ ਦਿੰਦੇ ਹੀ ਰਹਿਣਾ ਹੁੰਦਾ। ਬਿਲਕੁਲ ਸਿੱਟਿਆਂ 'ਚ ਤੁਹਾਂ ਕਣਕਾਂ ਦੀ ਗੰਦਮ ਦੀ ਤੂੰ ਵਡਾਈ ਹੋਣੀ ਫਿਰ ਸਿੱਟੇ ਚਾਰਨੇ ਨੇ। ਅੱਛਾ ਇਹ ਦੱਸਣਾ ਕਿ ਅਗਰ ਬੰਦਾ 60 ਬੱਕਰੀਆਂ ਰੱਖ ਲੇ ਜਾਂ ਬੱਕਰੇ, ਉਹਨਾਂ ਨੂੰ ਪਾਲਣਾ ਆਸਾਨ ਹੈ ਕਿ ਜਾਂ ਭੇਡਾਂ ਨੂੰ ਪਾਲਣਾ ਆਸਾਨ ਹੈ? ਹਾਂਜੀ ਅੱਛਾ ਛਤਰੇ ਚੰਗੇ ਨੇ। ਭਾਵੇਂ ਮਹਿੰਗੇ ਵਿਕਣੇ ਭਾਵੇਂ ਸਵਾਲੇ ਵਿਕਣੇ ਇੱਥੇ ਵਿਕ ਜਾਣੇ ਨੇ। ਅੱਛਾ ਆਹੋ ਠੀਕ ਹੈ। ਤੇ ਭੇਡਾਂ ਦਾ ਹੁੰਦਾ ਲੰਮਾ ਫਾਹ। ਉਹਨਾਂ ਨੂੰ ਪ੍ਰੈਗਨੈਂਟ ਹੁੰਦੀ ਜਦੋਂ ਬੰਦੀਆਂ ਨੇ ਇੱਕ ਵਾਰੀ ਫਿਰ ਸੁੰਦੀਆਂ ਨੇ, ਕਈ ਨਿਕਲਦੀਆਂ ਨਹੀਂ, ਜਦੋਂ ਸੁੰਦੀਆਂ ਨੇ ਕਈ ਇਹਦੇ ਜਾ ਮਰ ਜਾਂਦੇ ਨੇ। ਠੀਕ ਹੈ, ਕਈ ਭੇਡਾਂ ਵੀ ਮਰ ਜਾਂਦੀਆਂ ਨੇ। ਇਹਨਾਂ ਦਾ ਇਹ ਵੇ ਕਿ ਇਹਨਾਂ ਨੂੰ ਸਿੱਧਾ ਤੁਸੀਂ ਲਿਆਓ। ਮਰਦੇ ਤੇ ਵੀ ਹੈ ਨਹੀਂ ਮਰਦੇ ਨੇ, ਪਰ ਇਹ ਕਿ ਉਹਦੇ ਨਾਲ ਘੱਟ ਮਰਦੇ ਨੇ। ਉਹਨਾਂ ਨਾਲੋਂ ਜਿਹੜਾ ਕਿ ਮਿਹਨਤ ਵੀ ਘੱਟ ਹੈ। ਬੱਕਰੀਆਂ ਨੂੰ ਸਾਹਮਣਾ ਪੈਂਦਾ ਵੇ, ਦਾਣਾ ਫੱਕਾ ਪਾਣਾ ਪੈਂਦਾ ਵੇ, ਇਹਨਾਂ ਨੂੰ ਵਾਲੇ ਚੋਂ ਕੱਢਣਾ, ਚਰਾਈ ਕਰਵਾ ਕੇ ਫਿਰ ਜਾ ਕੇ ਵਾਲੇ 'ਚ ਡੱਕ ਦੇਣਾ ਵੇ। ਇਹ ਖਰਚਾ ਹੈ ਬਸ। ਤੇ ਸਾਲ ਬਾਅਦ ਜਿਹੜੇ ਈਦ ਆਣੀ ਉਦੋਂ ਵਿਕ ਜਾਂਦੇ ਨੇ ਤੇ ਰੋਜ਼ੀ ਤੁਹਾਨੂੰ ਸਹੀ ਲੱਭ ਜਾਂਦੀ ਏ। ਇੱਕ ਛਤਰਾ ਐਵਰੇਜ ਕਿੰਨਾ ਕੁ ਪ੍ਰੋਫਿਟ ਦੇ ਛੱਡਦਾ? ਜਿਹੜੀ ਹੋਣੀ ਹੋਏ ਨਾ, ਜਿਹੜਾ ਵਕਤ ਆਉਣਾ ਉਹਦਾ ਤੇ ਪਤਾ ਨਹੀਂ ਕਿਹੋ ਜਿਹਾ ਆਉਣਾ। ਜਿਹੜਾ ਗਿਆ ਹੁੰਦਾ ਉਹਦਾ ਤੇ ਪਤਾ ਹੁੰਦਾ। ਪਰ ਮੈਂ 6 ਲੱਖ ਦੇ ਲਏ ਸੀ ਤੇ 10 ਜਨ ਵਿੱਚੋਂ ਡਿੱਗੇ ਸੀ ਤੇ 11 ਦੇ ਫੇਰ ਵੀ ਡਿੱਗੇ। ਠੀਕ ਹੋ ਗਿਆ ਕਿ 11 ਲੱਖ ਦੇ ਵੇਗੇ ਹੁਣ 10 ਆਇਆ ਹੋਵੇ। ਮਾਸ਼ਾਅੱਲਾ ਜੀ ਮਾਸ਼ਾਅੱਲਾ। ਕਿ ਡਬਲ ਪ੍ਰੋਫਿਟ ਤੁਸੀਂ ਕਹਿ ਸਕਦੇ ਹੋ ਕਿ ਡਬਲ ਪ੍ਰੋਫਿਟ ਨਿਕਲ ਆਂਦੀ ਏ। ਇਹ ਦੱਸਣਾ ਜੀ ਬੱਕਰੀਆਂ ਨੂੰ ਲੋਕ ਵੈਕਸੀਨ ਵਗੈਰਾ ਲਵਾਉਂਦੇ ਨੇ, ਕਿ ਤੁਸੀਂ ਵੀ ਲਵਾਉਂਦੇ ਹੋ ਵੈਕਸੀਨ ਵਗੈਰਾ ਲੈ ਕੇ? ਹਫਾਜ਼ਤੀ ਟੀਕੇ ਡਾਕਟਰ ਨਹੀਂ ਲਗਾਉਣ ਆਂਦੇ। ਠੀਕ ਹੋ ਗਿਆ। ਅੱਛਾ ਜ਼ਿਆਦਾਤਰ ਕੀ ਮਸਲਾ ਹੁੰਦਾ ਭੇਡਾਂ ਨੂੰ, ਜਿਹੜਾ ਤੁਸੀਂ ਸਮਝਦੇ ਹੋ ਕਿ ਜਿਹੜਾ ਬਹੁਤਾ ਹੀ ਹੁੰਦਾ, ਹਰ ਇੱਕ ਨੂੰ ਹੁੰਦਾ, ਹਰ ਭੇਡ ਨੂੰ? ਬਾਈ ਹੁੰਦੀ ਹੋਰ ਕੀ ਹੁੰਦਾ? ਬਾਈ ਦੀ ਕੀ ਅਲਾਮਤ ਨੇ? ਕੀ ਬਾਈ ਡਰਕ ਜਾਂਦੀਆਂ, ਬਹੁਤ ਪਤਲਾ ਕਰਦੀਆਂ, ਜੱਲੜ ਹੋ ਜਾਂਦਾ। ਠੀਕ ਹੈ। ਅੱਛਾ ਇਹ ਦੱਸਣਾ ਕਿ 1 ਸਾਲ ਦਾ ਜਿਹੜਾ ਮਤਲਬ ਸਿਹਤਮੰਦ ਭੇਡੂ ਏ, ਇਹ ਕਿੰਨਾ ਕੁ ਵਜ਼ਨ ਕਰ ਜਾਂਦਾ? ਵਜਨ ਮੰਨਦਾ ਹੋ ਜਾਂਦਾ। ਅੱਛਾ 40 ਕਿਲੋ ਦਾ ਗੋਸ਼ਤ ਜਾਂ ਨਹੀਂ ਗੋਸ਼ਤ ਜੇ ਧਿਆਨ ਨਾਲ ਕੋਈ ਚਾਰ ਕਰੇ ਨਾ ਬੰਦੇ ਦੇ ਪੁੱਤਰਾਂ ਨੂੰ ਜੀ ਮਾਣ ਹੁੰਦਾ। ਸਾਲ ਸਮਾਨ ਕਰ ਜਾਂਦਾ। ਠੀਕ ਹੈ। ਮਾਨਿਕ ਦਾ ਜਿਹਦੇ 'ਚ ਮਾਨਿਕ ਗੋਸ਼ਤ ਹੋਵੇ ਕਿੰਨੇ ਦਾ ਭਾਰੂ ਤੁਹਾਡਾ ਸੇਲ ਹੋ ਜਾਂਦਾ ਈਦ ਤੇ? ਉਹ ਉਦੋਂ ਫੇਰ ਪੁੱਤਰ ਮੁਕੱਦਰਾਂ ਦੇ ਹੁੰਦਾ। ਅੱਛਾ ਤੇ ਅੰਕਲ ਜੀ ਇਹ ਦੱਸਿਆ ਜੀ ਜਿਹੜੇ 61 ਭੇਡੂ ਨੇ, 60 65 ਜਿਤਨੇ ਵੀ ਨੇ, ਇਹਨਾਂ ਵਾਸਤੇ ਕਿੰਨੀ ਕੁ ਜਗ੍ਹਾ ਚਾਹੀਦੀ ਹੈ ਰੱਖਣ ਵਾਸਤੇ? ਰੱਖਣ ਵਾਸਤੇ 8 ਮਰਲੇ ਜਗ੍ਹਾ ਬੜੀ ਹੈ। ਠੀਕ ਹੈ। ਅੱਛਾ ਇਹ ਤੇ ਮਤਲਬ ਤੁਸੀਂ ਸਿਰਫ ਮੇਲ ਹੀ ਰੱਖੇ ਨੇ, ਲੈ ਹੀ ਬੱਕਰੇ ਤੇ ਭੇਡ ਦਾ ਵੀ ਕਦੀ ਤਜਰਬਾ ਕੀਤਾ ਕੋਈ? ਅੱਛਾ ਇਹ ਦੱਸਿਆ ਜੀ ਕਿ ਪਾਕਿਸਤਾਨ ਦੇ ਵਿੱਚ ਮਤਲਬ ਮੁਨਾਸਬ ਜਿਹੜੀ ਆ ਇਹਨਾਂ ਦੀ ਸਸਤੀ ਮੰਡੀ ਕਿਹੜੀ ਹੈ ਜਿੱਥੋਂ ਲੈ ਜਾਣ ਤੇ ਸਸਤੇ ਮਿਲ ਜਾਂਦੇ ਨੇ? ਮਹਿੰਗੇ ਸਸਤੇ ਦੇ ਮੁਕੱਦਰ ਨਹੀਂ ਹੁੰਦੇ, ਮੋਬਾਈਲ ਦਾ ਹੋਰ ਜੀ ਜੀ ਸਸਤਾ ਤਾਂ ਉੱਥੇ ਹੁੰਦਾ ਜਿੱਥੇ ਕੋਈ ਸਵਾਲਾ ਹੋਵੇ। ਉਹ ਪੁੱਤਰ ਉਧਰ ਹੋਵੇ। ਠੀਕ ਹੈ। ਇਹ ਕਿ ਲਾਹੌਰੋਂ ਲੱਭ ਜਾਂਦੇ ਨੇ, ਜਾਖਮਾਬਾਦੋਂ ਲੱਭ ਜਾਂਦੇ ਨੇ, ਮੰਡੀਆਂ ਬੇਭਾ ਮੰਡੀਆਂ ਲੱਭ ਜਾਂਦੀਆਂ, ਮੰਡੀਆਂ ਲੱਭ ਜਾਂਦੇ ਨੇ। ਜਿੱਥੇ ਸਸਤਾ ਹੋਵੇ ਤੁਹਾਂ ਲੈਣਾ ਉੱਥੋਂ। ਜਿੰਨੇ ਕੁ ਪੈਸੇ ਹੋਣ ਨਾ ਲੈਣਾ ਤੇ ਪੈਸਿਆਂ ਦੇ ਸਿੱਟੇ ਕਿਸੇ ਨੇ। ਬਿਲਕੁਲ। ਤੇ ਸਿੰਧ ਅੱਗੇ ਜਾਂਦੇ ਰਹੇ ਤੇ ਉਦੋਂ ਇਹ ਸੀ ਕਿ ਗੱਡੀਆਂ ਆਉਂਦੇ ਰਹੇ ਕੋਲੇ ਤੇ ਜੀ। ਠੀਕ ਹੋ ਗਿਆ। ਹੁਣ ਕੋਲੇ ਜਿਹੜਾ ਉਹ ਫੁੱਲ ਕਰ ਲੈਂਦੇ ਨੇ, ਉਹ ਤੇ ਆਇਆ ਨਹੀਂ ਜਾਂਦਾ। ਸਹੀ ਹੋ ਗਿਆ। ਲਾਹੌਰੋਂ ਗਏ ਸਵੇਰੇ ਗਏ ਸ਼ਾਮ ਨੂੰ ਘਰ। ਠੀਕ ਹੋ ਗਿਆ। ਵਕਤ ਵੀ ਬਚ ਗਿਆ ਤੇ ਟਾਈਮ ਵੀ ਹਰ ਹਿਸਾਬ ਨਾਲ। ਤੁਸੀਂ ਉਮਰ ਗੁਜ਼ਾਰੀ ਹੈ ਇਸ ਕੰਮ ਦੇ ਅੰਦਰ, ਮਤਲਬ ਤੁਸੀਂ ਕਹਿੰਦੇ ਹੋ ਕਿ ਮਾਦਰੀ ਪਿਤਰੀ ਕੰਮ ਹੈ, ਤੇ ਤੁਹਾਡੇ ਤਜਰਬੇ ਮੁਤਾਬਕ ਫਿਰ ਮੈਂ ਸਵਾਲ ਰਿਪੀਟ ਕਰਾਂਗਾ ਕਿ ਕਿਹੜੀ ਮੰਡੀ ਬਿਹਤਰ ਹੈ ਪਾਕਿਸਤਾਨ ਦੀ ਕਿ ਜਿੱਥੋਂ ਸਭ ਤੋਂ ਸਸਤਾ ਜਾਨਵਰ ਮਿਲ ਜਾਏ ਜੇ ਕਿਸੇ ਕੋਲ ਬਹੁਤ ਜ਼ਿਆਦਾ ਸਰਮਾਇਆ ਹੋਵੇ? ਉਹ ਜਾਗਮਾਬਾਦ ਚੱਲ ਜਾਏ। ਜੈਕਬਾਬਾਦ ਚਲੇ ਜਾਏ। ਬਹੁਤੇ ਪੈਸੇ ਹੋਣ ਜਾਗਮਾਬਾਦ ਚੱਲ ਜਾਏ। ਜੈਕਬਾਬਾਦ ਚਲਾ ਜਾਏ। ਅੱਛਾ ਕੁਝ ਲੋਕ ਕਹਿੰਦੇ ਨੇ ਕਿ ਬਲੋਚਿਸਤਾਨ 'ਚ ਕਾਫੀ ਇਹਨਾਂ ਦੀ ਮਤਲਬ ਮੰਡੀ ਹੈ। ਮੰਡੀਆਂ ਤੇ ਬਥੇਰੀਆਂ, ਹਰ ਜਗ੍ਹਾ ਤੇ ਮੰਡੀ ਆ, ਬੇਭਾ ਮੰਡੀਆਂ ਨੇ। ਠੀਕ ਹੈ। ਉੱਥੇ ਸਾਲ ਦੀਆਂ 3 ਛੁੱਟੀਆਂ ਹੁੰਦੀਆਂ ਨੇ ਜਾਗਮਾਬਾਦ ਜੀ। ਨਹੀਂ ਤੇ ਹਰ ਰੋਜ਼ ਮੰਡੀ ਲੱਗਦੀ ਹੈ। 360 ਦਿਨ 360 ਦਿਨ ਲੱਗੀ ਰਹਿੰਦੀ ਆ। ਮੰਡੀ ਲੱਗੀ ਰਹਿੰਦੀ ਹੈ। ਮੰਡੀ ਲੱਗੀ ਰਹਿੰਦੀ ਹੈ। ਸਿਰਫ 3-4 ਛੁੱਟੀਆਂ ਕਰਦੇ ਨੇ ਸਾਲ ਦੀਆਂ। ਠੀਕ ਹੈ ਬਜ਼ੁਰਗੋ, ਅੱਲਾਹ ਤਾਲਾ ਤੁਹਾਨੂੰ ਜਜ਼ਾਏ ਖੈਰ ਦੇ। ਬਹੁਤ ਬਹੁਤ ਸ਼ੁਕਰੀਆ। ਤੇ ਆਪਣਾ ਇਲਾਕਾ ਦੱਸ ਦਿਓ, ਆਪਣਾ ਇਲਾਕਾ ਕਿਹੜਾ ਜਗ੍ਹਾ ਜੀ? ਦੱਸ ਦਿਓ ਇਲਾਕਾ ਕਿਹੜਾ ਹੈ? ਦੇਪੋ ਕੀ ਪਿੰਡ? ਦੇਬੋ ਕੇ ਪਿੰਡ। ਜ਼ਿਲ੍ਹਾ ਨਾਰਵਾਲ। ਇਹ ਤੇ ਮੰਡੀ 'ਚ ਸੇਲ ਕਰੋਗੇ ਕਿ ਜਾਂ ਪਿੰਡ ਹੀ ਸੇਲ ਕਰੋਗੇ? ਨਹੀਂ ਜਿੱਥੇ ਮੁਕੱਦਰਾਂ 'ਚ ਹੋਏ। ਅੱਛਾ ਕੋਈ ਅਗਰ ਆਪਣਾ ਮੋਬਾਈਲ ਨੰਬਰ ਹੈ ਤੇ ਉਹ ਵੀ ਦੱਸ ਦਿਓ। ਕੋਈ ਨਾ। ਤੇ ਨਾਮ ਦੱਸ ਦਿਓ ਜਨਾਬ ਇੱਕ ਵਾਰੀ ਫਿਰ ਆਪਣਾ। ਨਿਸ਼ਾਨ ਨਿਸ਼ਾਨ ਸ਼ਾਹ। ਠੀਕ ਹੈ ਹੋ ਸ਼ਾਹ ਗਿਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
अस्सलाम वालेकुम रहमतुल्लाहि व बरकातहू। अस्सलाम वालेकुम दोस्तों, मेरा नाम है तैयब नूर। हमारे चैनल अल-नूर गोट एंड डेयरी फार्म में आप सब दोस्तों को खुशामदीद कहते हैं। उम्मीद है कि आप सब दोस्त खैरियत से होंगे। अल्लाह ताला आप सब दोस्तों को अच्छी सेहत वाली लंबी ज़िंदगी अता फरमाए। तो दोस्तों आपकी खिदमत में एक और नई वीडियो के साथ हाजिर हैं। जो आज की वीडियो होगी वो शीप फार्मिंग पे होगी। शीप फार्मिंग किस तरह की जाती है, तो चलें आज की वीडियो शुरू करते हैं।